ਤਾਹਾਂ ਮਾਰ ਕੇ ਰੋ ਰਹੀ ਮਾਂ ਉਹ ਹੈ ਜਿਸ ਦੇ ਪੁੱਤ ਦੀ ਅਮਰੀਕਾ ਦੇ ਵਿੱਚ ਦਰਦਨਾਕ ਮੌਤ ਹੋ ਗਈ। ਦੱਸਦੇ ਕਿ 7-8 ਸਾਲ ਪਹਿਲਾਂ ਇਹਨਾਂ ਦਾ ਪੁੱਤ ਵਿਦੇਸ਼ ਗਿਆ ਸੀ, ਜਿੱਥੇ ਉਸਦਾ ਭਿਆਨਕ ਐਕਸੀਡੈਂਟ ਹੋਇਆ ਔਰ ਮੌਕੇ 'ਤੇ ਹੀ ਉਸਦੀ ਜਾਨ ਨਿਕਲ ਗਈ। ਦੱਸਦੇ ਕਿ ਉਹ ਟਰਾਲਾ ਚਲਾਉਂਦਾ ਸੀ, ਟਰਾਲੇ ਦਾ ਸੰਤੁਲਨ ਵਿਗੜਨ ਕਰਕੇ ਇਹ ਭਿਆਨਕ ਹਾਦਸਾ ਹੋਇਆ। ਸਮਾਣਾ ਦੇ ਪਿੰਡ ਧਨੌਰੀ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਸਾਰਾ ਪਰਿਵਾਰ ਰੋ ਰੋ ਕੇ ਬੇਹਾਲ ਹੋਇਆ ਪਿਆ। ਪਰਿਵਾਰ ਸਮੇਤ ਵਿਦੇਸ਼ ਦੇ ਵਿੱਚ ਇਹ ਨੌਜਵਾਨ ਰਹਿੰਦਾ ਸੀ ਜਿਸ ਦਾ ਭਿਆਨਕ ਸੜਕੀ ਹਾਦਸਾ ਹੋਇਆ। ਪੁੱਤ ਦਾ ਮੂੰਹ ਦੇਖਣ ਦੇ ਲਈ ਮਾਪੇ ਤਰਸੇ ਹੋਏ ਨੇ। ਦੱਸਦੇ ਕਿ ਇਹ ਨੌਜਵਾਨ ਜਿਸ ਦਾ ਨਾਮ ਮਾਲਕ ਸਿੰਘ ਸੀ, ਆਪਣੀ ਪਤਨੀ ਅਤੇ ਬੱਚਿਆਂ ਸਮੇਤ ਅਮਰੀਕਾ ਰਹਿੰਦਾ ਸੀ। ਪਿਛਲੇ 6-7 ਸਾਲ ਤੋਂ ਅਮਰੀਕਾ ਦੇ ਵਿੱਚ ਹੀ ਰਹਿੰਦਾ ਸੀ, ਜੋ ਕਿ ਦਰਮਿਆਨੇ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਤਾਂ ਹੁਣ ਪੀੜਤ ਪਰਿਵਾਰ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਕਿ ਜਾਂ ਤਾਂ ਉਹਨਾਂ ਨੂੰ ਵਿਦੇਸ਼ ਭੇਜਿਆ ਜਾਵੇ, ਵੀਜ਼ਾ ਦਿੱਤਾ ਜਾਵੇ, ਜਾਂ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਪੰਜਾਬ ਲਿਆਂਦਾ ਜਾਵੇ, ਤਾਂ ਜੋ ਉਹ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ। ਦੱਸਦੇ ਕਿ ਪਰਿਵਾਰ ਆਰਥਿਕ ਤੌਰ 'ਤੇ ਇੰਨਾ ਮਜ਼ਬੂਤ ਨਹੀਂ ਕਿ ਪੈਸਾ ਖਰਚ ਕੇ ਖੁਦ ਅਮਰੀਕਾ ਜਾ ਸਕੇ, ਤਾਂ ਸਰਕਾਰ ਤੋਂ ਸਹਾਇਤਾ ਦੀ ਗੁਹਾਰ ਇਸ ਪੀੜਤ ਪਰਿਵਾਰ ਦੇ ਵੱਲੋਂ ਲਗਾਈ ਗਈ ਹੈ। ਤਾਂ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਦਰਦਨਾਕ ਮੌਤ ਹੋਈ। 6-7 ਸਾਲ ਅਮਰੀਕਾ ਦੇ ਵਿੱਚ ਰਹਿੰਦੇ ਨੂੰ ਹੋ ਗਏ ਸਨ ਔਰ ਟਰਾਲਾ ਚਲਾਉਂਦਾ ਸੀ। ਟਰਾਲੇ ਚਲਾਉਂਦੇ ਸਮੇਂ ਸੰਤੁਲਨ ਵਿਗੜ ਗਿਆ ਤਾਂ ਟਰੱਕ ਆ ਜਿਹੜਾ ਉਹ ਪਲਟ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਟਰਾਲਾ ਪਲਟਿਆ ਹੋਇਆ, ਸਾਰਾ ਸਮਾਨ ਆ ਜਿਹੜਾ ਉਹ ਥੱਲੇ ਡਿੱਗਿਆ ਪਿਆ। ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਨੇ ਜੋ ਅਮਰੀਕਾ ਤੋਂ ਸਾਹਮਣੇ ਆਈਆਂ ਨੇ। ਤਾਂ ਰੋ ਰੋ ਕੇ ਪਰਿਵਾਰ ਬੇਹਾਲ ਹੈ ਔਰ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਜਾਂ ਤਾਂ ਪੰਜਾਬ ਲਿਆਂਦਾ ਜਾਵੇ ਜਾਂ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ ਅਮਰੀਕਾ ਜਾਣ ਦਾ, ਕਿ ਤਾਂ ਜੋ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ। ਇਹ ਮਾਲਕ ਸਿੰਘ ਨਾਂ ਸੀ ਬੱਚੇ ਦਾ। ਕਿੰਨੀ ਚਿਰ ਤੋਂ ਗਏ ਸੀ? ਪਿਛਲੇ  6-7 ਸਾਲਾਂ ਤੋਂ ਅਮਰੀਕਾ ਹੀ ਸੀ, ਪਰਿਵਾਰ ਦੇ ਸਮੇਤ। ਵਧੀਆ ਉੱਥੇ ਆਪਣਾ ਟਰੱਕਿੰਗ ਦਾ ਕੰਮ ਕਰਦੇ, ਡਰਾਈਵਰ ਸੀ। ਕੱਲ੍ਹ ਰਿਚ ਹੋੜ ਅਤੇ ਰਿਚਮੰਡ ਹਿੱਲ 'ਤੇ ਗੱਡੀ ਅਚਾਨਕ ਹੀ ਸੰਤੁਲਨ ਗਵਾਚ ਕੇ ਸੜਕ ਤੋਂ ਥੱਲੇ ਲੈ ਗਈ ਹੈ ਅਤੇ ਆਉਣੇ ਮੌਕੇ 'ਤੇ ਹੀ ਇਹ ਪੂਰਾ ਹੋ ਗਿਆ। ਤੁਹਾਨੂੰ ਕਦੋਂ ਪਤਾ ਲੱਗਿਆ? ਸਾਨੂੰ ਕੱਲ੍ਹ ਸਵੇਰੇ 4:30 ਵਜੇ ਪਤਾ ਲੱਗਿਆ। ਉੱਥੋਂ ਦੇ ਸ਼ਾਮ ਦੇ 4:45 ਦਾ ਟਾਈਮ ਹੋਇਆ ਸੀ ਲਗਭਗ। ਵਧੀਆ ਬੰਦਾ ਸੀ, ਸਾਡੇ ਤਾਂ ਘਰ ਦਾ ਇੱਕ ਵਾਰ ਪੁੱਠਾ ਗੇੜ ਹੀ ਹੋ ਗਿਆ। ਕੀ ਸਰਕਾਰਾਂ ਤੋਂ ਕੀ ਡਿਮਾਂਡ ਕਰਦੇ? ਅਸੀਂ ਇਹੀ ਡਿਮਾਂਡ ਕਰਦੇ ਹਾਂ ਜੋ ਹੋਣਾ ਹੀ ਉਹ ਤਾਂ ਹੋ ਗਿਆ। ਹੁਣ ਘੱਟ ਤੋਂ ਘੱਟ ਇਹਨਾਂ ਦੇ ਮਾਂ ਪਿਓ ਨੂੰ ਇੱਕ ਵਿਜੇ ਵਾਸਤੇ ਸਾਡੀ ਸਹਾਇਤਾ ਕਰਦੇ ਨਾ, ਵੀ ਇਹ ਜਾ ਕੇ ਆਪਣੇ ਬੱਚੇ ਦੀ ਕਿਰਿਆ ਕਰਮ ਜੋ ਵੀ ਰਸਮਾਂ ਉੱਥੇ ਨਿਭਾ ਕੇ ਆ ਸਕਣ। ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ? ਪਰਿਵਾਰ ਦਰਮਿਆਨਾ ਪਰਿਵਾਰ, ਇਹ ਜ਼ਿਮੀਂਦਾਰ ਆ, ਜੋ ਤੁਹਾਨੂੰ ਪਤਾ ਹੀ ਜ਼ਿਮੀਂਦਾਰਾਂ ਦੇ ਹਾਲਾਤ ਨੇ। ਗਰੀਬੀ ਦੇ ਮਾਰੇ ਅਤੇ ਭੁੱਖ ਦੇ ਬਾਹਰ ਗਏ ਸਾਂ, ਹੁਣ ਮਾਲਕ ਬਾਂਹ ਫੜੀ ਸੀ ਅਤੇ ਆਹ ਪਾਉਣਾ ਵਰਤ ਗਿਆ। ਪੂਰੀ ਪਰਿਵਾਰ ਉੱਥੇ ਰਹਿੰਦਾ ਕੋਈ? ਹਾਂ, ਉਹਦੇ ਵਾਈਫ ਹੈ, ਬੱਚੇ ਉੱਥੇ ਨੇ ਉਹਨਾਂ ਦੇ। ਤੁਹਾਡੀ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਆਇਆ? ਅਜੇ ਤੱਕ ਕੋਈ ਨਹੀਂ ਆਇਆ। ਪਟਵਾਰੀ ਸਾਹਿਬ ਦਾ ਫੋਨ ਆਇਆ, ਉਹ ਲਗੇ ਆਉਂਦੇ ਨੇ। ਬਾਕੀ ਕੋਈ ਵੱਡਾ? ਕੋਈ ਅਜੇ ਤੱਕ ਕੋਈ ਨਹੀਂ ਪਹੁੰਚਿਆ। ਕੋਈ SDM? ਕੋਈ ਨਹੀਂ। ਮੰਤਰੀ? ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ। ਅਤੇ ਹੁਣ ਤੁਸੀਂ ਕੀ ਮਤਲਬ ਕਿ ਸਰਕਾਰ ਤੋਂ? ਪ੍ਰਸ਼ਾਸਨ ਤੋਂ ਇਹੀ ਹੋ ਵੀ ਜੇ ਕੋਈ ਹੋ ਸਕਦਾ ਸਾਡੀ ਇਹਨਾਂ ਦੀ ਹੈਲਪ ਕਰਨ ਅਤੇ ਵਿਜੇ ਤੋਂ ਕੋਈ ਸਾਡੀ ਸਹਾਇਤਾ ਕਰਦੇ, ਮਾਂ ਪਿਓ ਜਾ ਕੇ ਉਹਦੀ ਲਾਸ਼ਟ ਕਿਰਿਆ ਕਰਮ ਕਰਕੇ ਆ ਸਕਣ,
ਕੋਈ ਇਹਨਾਂ ਨੂੰ ਵੀ ਸੰਤੁਸ਼ਟੀ ਹੋਵੇ ਆਪਣੇ ਹੱਥੀ ਉਹ ਬੱਚੇ ਦਾ ਸਾਰਾ। ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਗੁਰਬਾਜ ਸਿੰਘ ਹੈ ਜੀ। ਮੇਰਾ ਨਾਮ ਲਖਵਿੰਦਰ ਸਿੰਘ ਹੈ। ਲਖਵਿੰਦਰ ਸਿੰਘ ਕਿਹੜੇ ਪਿੰਡ ਜੀ? ਹਾਂਜੀ ਤਰੋੜ ਤੋਂ ਹੀ ਹਾਂ ਜੀ। ਹਾਂ ਤਰੋੜ। ਜਿਹੜਾ ਬੱਚਾ ਦੀ ਡੈਥ ਹੋਈ ਹੈ ਅਮਰੀਕਾ ਰਹਿੰਦੇ ਸੀ, ਕੀ ਕਹਿਣਾ ਚਾਹੁੰਦਾ, ਕੌਣ ਸੀ, ਕੀ ਨਾਮ ਸੀ? ਅਸੀਂ ਵੀਰ ਜੀ ਇਹੀ ਕਹਿੰਦੇ ਹਾਂ ਵੀ ਇਹਨਾਂ ਦੇ ਪਰਿਵਾਰ ਦੀ ਕੋਈ ਸਹਾਇਤਾ ਕੀਤੀ ਜਾਵੇ। ਤੁਹਾਨੂੰ ਪਤਾ ਹੀ ਹੈ ਵੀ ਮਾੜੇ ਹਾਲਾਤਾਂ 'ਚੋਂ ਜ਼ਿਮੀਂਦਾਰੇ 'ਚੋਂ ਕਿਵੇਂ ਬੰਦਾ ਟੋਰਦਾ ਬੱਚਿਆਂ ਨੂੰ। ਅਤੇ ਇਹਨੇ ਜੋ ਵੀ ਸਰਕਾਰ ਕਿਸੇ ਨੇ ਅੱਜ ਤੱਕ ਰਾਣ ਕੇ ਕੋਈ ਇਹਨਾਂ ਦੀ ਬਾਤ ਨਹੀਂ ਲਈ ਜੀ। ਬੜੇ ਔਖੇ ਹਾਲਾਤਾਂ ਦੇ ਵਿੱਚੋਂ ਤੁਹਾਨੂੰ ਪਤਾ ਹੀ ਜ਼ਿਮੀਂਦਾਰਾਂ ਦੇ ਵਿੱਚੋਂ ਅੱਜ ਕਿਵੇਂ ਬੰਦਾ ਵੇਚ ਵੱਟ ਕੇ ਅਤੇ ਬੱਚਿਆਂ ਨੂੰ ਭੇਜਦਾ ਜੀ। ਹੁਣ 7-8 ਸਾਲ ਹੋ ਗਿਆ ਹੁਣ ਬੱਚੇ ਮਾੜਾ ਮੋਟਾ, ਚਲੋ ਸਾਨੂੰ ਆਸ ਬੱਝੀ ਸੀ ਅਤੇ ਹੁਣ ਪਰਮਾਤਮਾ ਨੇ ਤੁਹਾਨੂੰ ਪਤਾ ਹੀ ਕੀ ਬਣਿਆ ਜੀ। ਕਿੰਨੀ ਕੁ ਖੇਤੀ ਇਹਨਾਂ ਦੀ? ਖੇਤੀ ਉਹੀ ਸਾਡੇ ਪਰਿਵਾਰਾਂ ਕੋਲ ਹੈਗੀ ਹੈ ਜੀ, ਕੋਈ 7-8 ਕਿੱਲੇ ਜ਼ਮੀਨ ਹੈ ਜੀ, 6-7 ਪੈਲੀਆਂ। ਕੈਂ ਭਰਾ ਸੀ ਇਹ? ਇਹ 3 ਭਾਈ ਹਨ ਜੀ, ਇੱਕ ਦੀ ਡੈਥ ਹੋ ਗਈ ਜੀ ਪਹਿਲਾਂ। ਹਾਂ ਅਤੇ ਵੱਡੇ ਭਰਾ ਦੇ ਉਹਦੇ ਬੱਚੇ ਉੱਥੇ ਨੇ ਅਮਰੀਕਾ ਹੈ ਜੀ, ਅਤੇ ਇਹਨਾਂ ਨੂੰ 7-8 ਸਾਲ ਹੋ ਗਏ ਨੇ ਇਹਨਾਂ ਬਾਅਦ 'ਚ ਭੇਜਿਆ ਜੀ। ਹੁਣ ਸਰਕਾਰ ਤੋਂ ਕੀ ਡਿਮਾਂਡ ਕਰਦੇ ਹੋ ਪਿੰਡ ਵਾਸੀਆਂ ਨੂੰ? ਸਰਕਾਰ ਤੋਂ ਅਸੀਂ ਇਹੀ ਮੰਗ ਕਰਨੇ ਜੀ, ਸਾਡੇ ਆਣ ਕੇ ਕੋਈ ਬਾਤ ਲੈਣ, ਪਰਿਵਾਰ ਦੀ ਵੀ ਕੋਈ ਇਹਨਾਂ ਨੂੰ ਕੋਈ ਮਾੜਾ ਮੋਟਾ ਵਿਜੇ 'ਚ ਸਹਾਇਤਾ ਕਰਨ, ਜੋ ਵੀ ਮਾੜੀ ਸਹਾਇਤਾ ਕਰ ਸਕਦੇ ਨੇ ਬੱਚੇ ਦੀ ਕਰਨ ਜੀ। ਅਸੀਂ ਤਾਂ ਵੇਚ ਵੱਟ ਕੇ ਤੁਹਾਨੂੰ ਪਤਾ ਹੀ ਕਿਹੜੇ ਹਾਲਾਤਾਂ ਦੇ ਵਿੱਚੋਂ ਜ਼ਿਮੀਂਦਾਰ ਬੱਚਿਆਂ ਦਾ ਕਰਦਾ ਜੀ। ਕੋਈ ਗਹਿਣੇ ਪਾਓ, ਕੋਈ ਵੇਚ ਵੱਟ ਕੇ ਤਾਂ ਬੱਚਿਆਂ ਨੂੰ ਘੱਲਿਆ ਸੀ ਜੀ।